कि तुसी भी चिट्टे बालों तो परेशान हो, कि तुसी भी चाहते हो कि जेडे तुहाडे चिट्टे बाल ने वो एकदम काले हो जाए। चिट्टे बाल होना जी एक बहुत ज़्यादा वड्डी प्रॉब्लम है जो हर एक व्यक्ति जिहड़ा 40 तो उपर है, 35 तो उपर है, अजकल तो सगों 30 तो उपर बंदे भी ये चीज़ तो दुखी ने कि उन्हें जेडे चिट्टे बाल ने वो उम्र तो पहला आ रहे हैं। कि यह सच है कि तुसी जेडे अपने चिट्टे बाल ने वो दोबारा तो फिर काले कर सकते हो? इहदा आंसर है हाँ, तुसी अपने चिट्टे बालों नू काले कर सकते हो, पर तुहानू अपनी रूटीन है जिहड़ी वो चेंज करनी पऊगी। तो जिहड़ी रूटीन मैं तुहानू दसूंगा जे तुसी वो फॉलो करोगे तो तुहाडे डेफिनेटली जिहड़े चिट्टे बाल है वह काले हो जाएंगे। तो यह प्रोसैस तुहाडा ज़्यादा टाइम भी नहीं लगना, तो पैसे भी नहीं लगने। तो आयुर्वेदिक दे हिसाब नाल आपां चलांगे, जो चीज़ा आयुर्वेदिक च दसियां गईयां ने वह चीज़ा आपां फॉलो करांगे तो रिजल्ट पावांगे जी। तो अपने जिहड़े बाल है उन्हूं फिर दोबारा आपां काले कर सकते हैं जी। आयुर्वेदा कहती है कि जे तुसी 45 साल तो घट हो तो तुहानू थोड़ी जिहियां चीज़ा चाहीदियां ने जो तुहाडे काले बाल करन च हैल्प करनगीआं। तुसी भी अपने बाल काले करना चाहते हो भी नैचुरल तरीके नाल, ते इह वीडियो तुहाडे लई है। तो इस वीडियो नू पूरी देखो, इस वीडियो नू देखण तो बाद तुहाडे मन च कोई भी सवाल नहीं रहूगा काले बालों नू लैके कि किवें चिट्टे हुंदे ने, किवें काले करदे ने। इस वीडियो च सारी चीज़ां दसांगे आपां जिहदे नाल तुसी अपने बाल काले कर रहे हो, ते उह वी दसांगे की चीज़ां तुसी गलती नाल अपने लाइफ स्टाइल च कर रहे हो जिहदे नाल तुहानू जिहड़े हैगे है वह रिजल्ट नहीं मिल रहे, तुहाडे वाल उम्र तो पहला चिट्टे हुंदे जा रहे ने। सो करदे आ जी फिर अज दा इह इनफोरमेटिव बहुत वधिया वीडियो शुरू। तो जे चैनल ते नवे आए हो तो जी चैनल सब तो पहला सबसक्राइब कर लो, तो बैल आइकन दब लो, ये तुहानू लेटैसट वीडियोज़ मिलदियां रहणगियां जिहड़ियां तुहाडे लई तुहाडी लाइफस्टाइल लई बहुत ज़्यादा हैल्पफुल होणगियां। तो करदे आ जी अज दा फिर आपां इह वीडियो शुरू। सब तो पहला तो जी तुसी की करना, सवेरे उठ के अपना जिहड़ा मॉर्निंग ग्लास ऑफ वाटर है, मतलब सवेरे उठ के तुसी एक ग्लास पानी पीना, यह मैं नहीं यह आयुर्वेदा कहती है। सब तो पहला अपनी रूटीन च एक गुनगुना पानी, जिवें हुण ठंड चल रही है तुसी गुनगुना पानी एक ग्लास वह पी सकते हो। तो बाद तुसी अपना फ्रैश हो जाना, तो अपना रेडी हो जाना। तो फिर आप गल करते हैं टिप नंबर 1 की, जो तुहानू सवेरे उठते सारी करनी है तो तुहाडे बाल मिनटां च काले कर दूगी। यह कोई रेमेडी नहीं हैगी कि तुसी की लाना, वैसे रेमेडी भी मैं तुहानू अगे जाके दसांगा जिहड़ी तुहाडे लई बहुत कारगर साबित होगी अपने काले बाल करन च। सब तो पहला मैं तुहानू यह दसूँगा कि जदों भी तुसी अपने बाल काले करने हैं तुसी खाना की है, क्योंकि जिहड़ी चीज़ अंदर जाऊगी अपने न्यूट्रिशन लगेगा अपने बालों नू सिर नू, तां तुहाडे जिहड़े बाल है वह फिर दोबारा काले होने आपां नैचुरल प्रोसैस नाल जो करने हैं। सो सब तो पहला उठते सार तुसी की कर, एक चमचा रसायण चूरन ते एक चमचा हनी शहद लैना जी। रसायण चूरन तुहानू दुकान चो मिल जूगा, तुसी बाय कर सकते हो, यह आयुर्वेदिक शॉप ते मिल सकता, तुसी ऑनलाइन भी इहनू किसी भी वैबसाइट तो खरीद सकते हो। रसायण चूरन तुसी भरते हो उत्थे आ जूगा, जिहड़ा तुहानू बेस्ट लगता तुसी ओह खरीद सकते हो। यह चूरन एक क्लासिकल आयुर्वेदिक फॉर्मूलेशन है, आयुर्वेदिक दे चैप्टर 39 उत्तर स्थान च लिखा है महारिषि वागभट्ट ने कि तुसी किवें अपने बाल है जो वो काले कर सकते। रसायण चूरन है ये तीन चीज़ों तो बनया है जी, इस तीन चीज़ा नेगियां आमला जो तुहाडी जिहड़ी स्किन दी हैल्थ है वह भी वधिया रखदा, इस विटामिन सी पाई जाती है जो तुहाडे बालों की हैल्थ ग्रोथ ते तुहाडे बालों नू काले करन च बहुत कारगर साबित होगी। तो यह चूरन है जी, ये सब तो वधिया लैना जी, आपां मतलब घर भी इहनू बना सकते हैं, गलो गोकशूरा ते तुसी आमला लैके मिक्स मुक्स करके, बट इन्ना ज़्यादा इस खर्चा भी ज़्यादा आऊगा। तो तुसी ये पाउडर ये कोई साइड इफेक्ट नहीं है, तो बहुत वधिया आयुर्वेदिक चीज़ है, इहनू एक चमचे च दे नाल शहद हनी पा के ते तुसी पीना है जी सवेरे, यह तुहाडा सब तो पहला काम होगा जे तुसी अपने बाल है जो वह काले करना चाहते हो। तुसी एक चीज़ याद रखनी है, जदों तुसी रसायण चूरन लै लिया उस तो अद्धा घंटा बाद तुसी कुछ खाना नहीं हैगा, इहनू चंगी तरह अपने हजम होण देना, इहदे नाल तुहानू होर भी बैटर है जो वो रिजल्ट मिलूंगे। तो ये जिहड़ी सब तो वधिया चीज़ है वह हैगी है आमला, औला जिहनू आपां पंजाबी च औला कहने आ, ये सब तो वधिया चीज़ तां ही मैं तुहानू ये रसायण चूरन पाउडर है वह मैं सुजैसट कर रहा, क्योंकि आयुर्वेदा महारिषि वागभट्ट इहनू है जो बढ़ावा दे कहने हैं कि यह तुसी लैणा जे तुसी एक्चुअल च रिजल्ट देखना चाहते हो, तो अपने बाल हैं जो वो काला करना चाहते। हुण गल करते हैं नंबर दूजी टिप की, ये तुसी सवेरे लै लिया तां तुहाडा अद्धा काम है जो वह हो गया। जे तुहाडे बाल अक्सर चिट्टे ने जां तुहाडे बालों की ग्रोथ उवें नहीं हैगी तां इह तुहाडी जी
50% ਪਰਸਨੈਲਿਟੀ ਡਾਊਨ ਕਰ ਦਿੰਦੀ ਹੈ ਇਹ ਚੀਜ਼। ਸੋ ਇਸ ਕਰਕੇ ਆਪਣੇ ਜਿਹੜੇ ਵਾਲਾਂ ਦੀ ਹੈਲਥ ਗਰੋਥ ਅਤੇ ਆਪਣੇ ਵਾਲਾਂ ਦਾ ਧਿਆਨ ਬਹੁਤ ਜ਼ਿਆਦਾ ਰੱਖਣਾ ਚਾਹੀਦਾ ਹੈ। ਸੋ ਹੁਣ ਗੱਲ ਕਰਦੇ ਹਾਂ ਉਹ ਰੈਮੇਡੀ ਦੀ ਜੋ ਤੁਹਾਡੇ ਵਾਲਾਂ ਨੂੰ ਕਾਲਾ ਕਰ ਦਊਗੀ। ਉਹ ਰੈਮੇਡੀ 'ਚ ਤੁਹਾਨੂੰ ਕੁਛ ਨਹੀਂ ਚਾਹੀਦਾ, ਬਸ ਦੋ ਚੀਜ਼ਾਂ ਉਹ ਵੀ ਸਸਤੀ ਜਿਹੀਆਂ ਚਾਹੀਦੀਆਂ ਨੇ। ਇੱਕ ਚਾਹੀਦਾ ਆਪਾਂ ਨੂੰ ਔਲਾ ਅਤੇ ਇੱਕ ਚਾਹੀਦਾ ਕੋਕੋਨਟ ਓਇਲ, ਖੋਪੇ ਦਾ ਤੇਲ। ਇਹ ਦੋ ਚੀਜ਼ਾਂ ਜੇ ਤੁਹਾਡੇ ਕੋਲ ਹੈਗੀਆਂ ਨੇ ਤਾਂ ਤੁਸੀਂ ਇਹ ਜਿਹੜੀ ਰੈਮੇਡੀ ਹੈ ਘਰ ਬਣਾ ਸਕਦੇ ਹੋ ਅਤੇ ਬਹੁਤ ਵਧੀਆ ਰਿਜ਼ਲਟ ਪਾ ਸਕਦੇ ਹੋ। ਅਤੇ ਇਹ ਰੈਮੇਡੀ ਮੈਂ ਤੁਹਾਨੂੰ ਇਹ ਵੀਡੀਓ ਦੇ ਜਦੋਂ ਖਤਮ ਹੋਊਗੀ ਉਦੋਂ ਬਾਅਦ ਤੁਹਾਨੂੰ ਬਣਾ ਕੇ ਦਿਖਾਊਂਗਾ ਆਪਣੇ ਕਿਚਨ 'ਚ। ਅਤੇ ਹੁਣ ਮੈਂ ਅੱਗੇ ਤੁਹਾਨੂੰ ਹੋਰ ਵੀ ਚੀਜ਼ਾਂ ਦੱਸ ਰਿਹਾ ਜਿਹੜੀਆਂ ਤੁਹਾਨੂੰ ਆਪਣੇ ਵਾਲ ਕਾਲਾ ਕਰਨ 'ਚ ਬਹੁਤ ਜ਼ਿਆਦਾ ਹੈਲਪਫੁੱਲ ਸਾਬਿਤ ਹੋਣਗੀਆਂ। ਅਤੇ ਨੰਬਰ ਦੂਜੀ ਟਿਪ ਸਭ ਤੋਂ ਪਹਿਲਾਂ ਤਾਂ ਆਪਣੀ ਹੋਊਗੀ ਜਿਹੜਾ ਰਸਾਇਣ ਚੂਰਨ ਆਪਾਂ ਨੇ ਲੈ ਲਿਆ, ਅਤੇ ਫਿਰ ਇੱਕ ਰੈਮੇਡੀ ਵੀ ਮੈਂ ਤੁਹਾਨੂੰ ਦੱਸੂਗਾ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਨੰਬਰ ਤੀਜੀ ਟਿਪ ਦੀ ਜੋ ਤੁਹਾਨੂੰ ਆਪਣੇ ਵਾਲ ਕਾਲੇ ਕਰਨ 'ਚ ਹੈਲਪ ਕਰੂ। ਉਹ ਹੈਗੀਆਂ ਨੇ ਜੀ ਆਪਣੀ ਨਿਊਟ੍ਰੀਸ਼ਨ, ਖਾਣਾ ਪੀਣਾ ਤੁਸੀਂ ਕੀ ਖਾਂਦੇ ਅਤੇ ਉਸ ਦੇ ਨਾਲ ਤੁਹਾਡੀ ਜਿਹੜੀ ਵਾਲ ਚਿੱਟੇ ਹੋਣ ਦੀ ਸਮੱਸਿਆ ਉਹ ਦੂਰ ਹੋ ਜਾਂਦੀ ਹੈ ਜੀ। ਅਤੇ ਤੁਸੀਂ ਆਪਣੀ ਡਾਇਟ 'ਤੇ ਫੋਕਸ ਕਰਨਾ ਹੈ ਅਤੇ ਉਹਦੇ ਨਾਲ ਤੁਹਾਨੂੰ ਇੱਕ ਮੈਂ ਚੀਜ਼ ਹੋਰ ਦੱਸ ਰਿਹਾ, ਜਦੋਂ ਤੁਸੀਂ ਆਪਣਾ ਪਹਿਲੀ ਜਿਹੜੀ ਟਿਪ ਹੈ ਉਹ ਫੋਲੋ ਕਰ ਲਈ ਤਾਂ ਤੁਸੀਂ ਦੁਪਹਿਰ ਨੂੰ ਜਾਂ ਸ਼ਾਮ ਨੂੰ ਇੱਕ ਹੋਰ ਚੀਜ਼ ਕਰਨੀ ਹੈ। ਉਸ ਤੋਂ ਪਹਿਲਾਂ ਜੀ ਤੁਸੀਂ ਲੈਣਾ ਹੈ ਆਦਾ ਅਦਰਕ, ਅਤੇ ਅਦਰਕ ਨੂੰ ਕੱਦੂਕਸ ਕਰ ਲੈਣਾ ਹੈ ਉਹ ਇੰਨਾ ਕੁ ਲੈ ਕੇ ਉਹਨੂੰ ਇੱਕ ਚਮਚੇ 'ਚ ਪਾ ਕੇ ਅਤੇ ਥੋੜ੍ਹਾ ਜਿਹਾ ਸ਼ਹਿਦ ਪਾਉਣਾ ਹੈ ਕਿਉਂਕਿ ਆਪਾਂ ਨੇ ਸਵੇਰੇ ਲੈ ਲਿਆ ਸ਼ਹਿਦ, ਜ਼ਿਆਦਾ ਜੇ ਆਪਾਂ ਲਵਾਂਗੇ ਤਾਂ ਉਹ ਗਰਮ ਹੁੰਦਾ ਸ਼ਹਿਦ। ਥੋੜ੍ਹਾ ਸ਼ਹਿਦ ਪਾ ਕੇ ਅਦਰਕ ਇੱਕ ਚਮਚਾ ਉਹ ਖਾਣਾ ਹੈ ਜੀ। ਆਦੇ 'ਚ ਬਹੁਤ ਜ਼ਿਆਦਾ ਇਹੋ ਜਿਹੀਆਂ ਪ੍ਰੋਪਰਟੀਆਂ ਹੁੰਦੀਆਂ ਨੇ ਜਿਹੜੇ ਤੁਹਾਡੇ ਵਾਲਾਂ ਨੂੰ ਬਹੁਤ ਜ਼ਿਆਦਾ ਵਧੀਆ ਕਰਦੀਆਂ ਨੇ ਅਤੇ ਤੁਹਾਡੇ ਵਾਲਾਂ ਨੂੰ ਕਾਲੇ ਕਰਨ 'ਚ ਵੀ ਹੈਲਪ ਕਰ। ਅਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਨੰਬਰ ਤੀਜੀ ਟਿਪ ਦੀ ਜੋ ਕਿ ਤੁਹਾਡੇ ਲਈ ਬਹੁਤ ਜ਼ਿਆਦਾ ਵਧੀਆ ਕਾਰਗਰ ਸਾਬਿਤ ਹੋਊਗੀ। ਉਹ ਟਿਪ ਇਹ ਹੈ ਕਿ ਜਦੋਂ ਵੀ ਤੁਸੀਂ ਖਾਂਦੇ ਹੋ ਤੁਹਾਡੇ ਖਾਣ ਪਾਣ 'ਚ ਬਾਇਓਟਿਨ ਫੂਡ ਦੀ ਬਹੁਤ ਘੱਟ ਹੈ। ਬਾਇਓਟਿਨ ਫੂਡਸ ਇਹੋ ਜਿਹੇ ਹੁੰਦੇ ਨੇ ਜਿਹੜੇ ਆਯੁਰਵੇਦਾ 'ਚ ਦੱਸਿਆ ਗਿਆ ਹੈ ਕਿ ਤੁਹਾਡੇ ਜਿਹੜੇ ਵਾਲ ਹੈ ਉਹ ਚਿੱਟੇ ਤਾਂ ਹੀ ਹੋ ਰਹੇ ਨੇ ਕਿਉਂਕਿ ਤੁਹਾਡੀ ਜਿਹੜੀ ਖੁਰਾਕ ਹੈ ਉਹਦੇ 'ਚ ਬਾਇਓਟਿਨ ਫੂਡਸ ਨਹੀਂ ਹੈਗੇ। ਤਾਂ ਆਪਾਂ ਗੱਲ ਕਰਦੇ ਹਾਂ ਤੁਸੀਂ ਜਿਹੜੇ ਬਾਇਓਟਿਨ ਫੂਡਸ ਹੈ ਉਹ ਤੁਹਾਨੂੰ ਮੈਂ ਦੱਸਾਂਗਾ ਕਿ ਤੁਸੀਂ ਕਿਹੜੇ ਕਿਹੜੇ ਬਾਇਓਟਿਨ ਫੂਡਸ ਆਪਣੀ ਡਾਇਟ 'ਚ ਐਡ ਕਰਨੇ ਨੇ ਅਤੇ ਆਪਣੇ ਜਿਹੜੇ ਵਾਲ ਨੇ ਉਹ ਫਿਰ ਤੋਂ ਤੁਸੀਂ ਆਪਣੇ ਕਾਲੇ ਕਰ ਸਕਦੇ ਹੋ ਅਤੇ ਇੱਕ ਖੁਸ਼ਹਾਲ ਜੀਵਨ ਜੀ ਸਕਦੇ। ਸੋ ਜੇ ਆਪਾਂ ਬਾਇਓਟਿਨ ਫੂਡਸ ਦੀ ਗੱਲ ਕਰਦੇ ਹਾਂ ਤਾਂ ਉਹਨਾਂ 'ਚੋਂ ਸਭ ਤੋਂ ਪਹਿਲੇ ਨੰਬਰ 'ਤੇ ਆਉਂਦਾ ਟਮਾਟਰ, ਬਦਾਮ, ਮੂੰਗਫਲੀ। ਮੂੰਗਫਲੀ ਦਾ ਅੱਜ ਕੱਲ੍ਹ ਸੀਜ਼ਨ ਹੈ, ਤੁਸੀਂ ਖੁਸ਼ ਹੋ ਕੇ ਵੀ ਖਾ ਸਕਦੇ ਹੋ। ਬਦਾਮ, ਟਮਾਟਰ, ਵਾਲਨਟਸ ਇਹੋ ਜਿਹੀਆਂ ਚੀਜ਼ਾਂ 'ਚ ਬਹੁਤ ਜ਼ਿਆਦਾ ਮਤਲਬ ਜਿਹੜੇ ਬਾਇਓਟੀਨ ਵਾਲੇ ਮਿਨਰਲ ਵਿਟਾਮਿਨ ਹੁੰਦੇ ਨੇ ਉਹ ਹੁੰਦੇ ਨੇ ਅਤੇ ਇਹ ਚੀਜ਼ਾਂ ਵੀ ਤੁਸੀਂ ਖਾਣੀਆਂ ਨੇ। ਇਹ ਤਾਂ ਹੋ ਗਈਆਂ ਜੀ ਖਾਣ ਵਾਲੀਆਂ ਚੀਜ਼ਾਂ, ਮੈਂ ਬਹੁਤ ਚੀਜ਼ਾਂ ਤੁਹਾਨੂੰ ਦੱਸ ਚੁੱਕੇ ਹਾਂ ਕਿ ਤੁਸੀਂ ਕੀ ਖਾਣਾ ਕੀ ਨਹੀਂ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਹੋਰ ਕੀ ਕਰਨਾ ਜੇ ਵਾਲ ਆਪਾਂ ਆਪਣੇ ਕਰਨੇ ਨੇ। ਤੁਸੀਂ ਜੀ ਇੱਕ ਹਫ਼ਤੇ 'ਚ ਕੋਈ ਵੀ ਦਿਨ ਹੋ ਸਕਦਾ ਦੋ ਵਾਰ ਖੋਪੇ ਦੇ ਤੇਲ ਨਾਲ ਮਸਾਜ ਕਰਨੀ ਹੈ ਜੀ ਆਪਣੇ ਵਾਲਾਂ ਦੀ। ਕਿਸੇ ਤੋਂ ਵੀ ਤੁਸੀਂ ਕਰਾ ਸਕਦੇ ਹੋ, ਆਪਣੀ ਮੰਮੀ ਤੋਂ ਅਤੇ ਦਾਦੀ ਤੋਂ। ਮੈਂ ਤਾਂ ਆਪਣੀ ਦਾਦੀ ਤੋਂ ਕਰਾਉਂਦਾ ਆਪਣੇ ਵਾਲਾਂ ਦੀ ਮਸਾਜ, ਹਫ਼ਤੇ 'ਚ ਮੈਂ ਇੱਕ ਵਾਰੀ ਕਰਾਉਂਦਾ, ਫਿਰ ਮੈਂ ਸਿਰ ਧੋ ਲੈਂਦਾ। ਅਤੇ ਕੋਕੋਨਟ ਓਇਲ, ਖੋਪੇ ਦਾ ਤੇਲ ਬਹੁਤ ਜ਼ਿਆਦਾ ਵਧੀਆ, ਇਹਦੇ ਨਾਲ ਤੁਸੀਂ ਦੋ ਵਾਰੀ ਆਪਣੇ ਜਿਹੜੇ ਵਾਲਾਂ ਦੀ ਮਸਾਜ ਕਰਾਉਣੀ ਹੈ ਅਤੇ ਫਿਰ ਤੁਹਾਨੂੰ ਦੇਖਿਓ ਰਿਜ਼ਲਟ ਕਿਵੇਂ ਮਿਲਦੇ ਨੇ। ਆਪਾਂ ਗੱਲ ਕਰਦੇ ਹਾਂ ਉਹ ਰੈਮੇਡੀ ਦੀ, ਤੁਹਾਨੂੰ ਮੈਂ ਰੈਮੇਡੀ ਹੁਣ ਕਿਚਨ 'ਚ ਚੱਲਦੇ ਹਾਂ ਅਤੇ ਬਣਾਉਂਦੇ ਹਾਂ ਉਹ ਰੈਮੇਡੀ ਕਿ ਕਿਵੇਂ ਬਣਾਉਣੀ ਹੈ ਉਹ ਰੈਮੇਡੀ ਅਤੇ ਤੁਸੀਂ ਆਪਣੇ ਵਾਲਾਂ 'ਤੇ ਉਹ ਕਿਵੇਂ ਅਪਲਾਈ ਕਰਨੀ ਹੈ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਕੁਛ ਚੀਜ਼ਾਂ ਦੱਸਦਾ ਜੋ ਤੁਸੀਂ ਆਪਣੀ ਲਾਈਫ ਸਟਾਈਲ 'ਚ ਕਰ ਰਹੇ ਹੋ ਜਿਹਦੇ ਨਾਲ ਤੁਹਾਡੇ ਵਾਲ ਹੈ ਜੋ ਉਹ ਚਿੱਟੇ ਹੋ ਰਹੇ ਨੇ ਅਤੇ ਤੁਹਾਨੂੰ ਉਹ ਚੀਜ਼ਾਂ ਪ੍ਰੀਵੈਂਟ ਅਤੇ ਅਵੋਇਡ ਕਰਨੀਆਂ ਨੇ ਜੇ ਤੁਸੀਂ ਆਪਣੇ ਵਾਲ ਦੁਬਾਰਾ ਤੋਂ ਫਿਰ ਕਾਲਾ ਕਰਨਾ ਚਾਹੁੰਦੇ ਹੋ। ਜੇ ਤੁਸੀਂ 45 ਸਾਲ ਜਾਂ 40 ਸਾਲ ਤੋਂ ਘੱਟ ਹੋ ਤਾਂ ਤੁਹਾਡੇ ਡੈਫੀਨੇਟਲੀ ਇਹ ਟਿਪਸ ਫੋਲੋ ਕਰਕੇ ਆਪਣੀ ਲਾਈਫ ਸਟਾਈਲ 'ਚ ਤੁਸੀਂ ਆਪਣੇ ਵਾਲ ਫਿਰ ਤੋਂ ਕਾਲੇ ਕਰ ਸਕਦੇ ਹੋ ਅਤੇ ਬੈਟਰ ਰਿਜ਼ਲਟ ਹੈ ਜੋ ਉਹ ਪਾ ਸਕਦੇ ਹੋ ਜੀ। ਉਹ ਚੀਜ਼ਾਂ ਆਪਾਂ ਨੂੰ ਅਵੋਇਡ ਕਰਨੀਆਂ ਨੇ ਇਸ ਜਰਨੀ ਦੌਰਾਨ। ਸਭ ਤੋਂ ਪਹਿਲੀ ਚੀਜ਼ ਇਹ ਹੈ ਜਦੋਂ ਵੀ ਤੁਸੀਂ ਆਪਣਾ ਸਿਰ ਧੋਂਦੇ ਹੋ ਤਾਂ ਤੁਸੀਂ ਗਰਮ ਪਾਣੀ ਨਾਲ ਧੋਂਦੇ ਹੋ, ਤਾਂ ਹੀ ਤੁਹਾਡੇ ਵਾਲ ਨੇ ਜੋ ਉਹ ਚਿੱਟੇ ਹੋ ਜਾਂਦੇ ਨੇ। ਆਪਾਂ ਨੂੰ ਆਪਣਾ ਸਿਰ ਜੀ ਬਹੁਤੇ ਜ਼ਿਆਦਾ ਗਰਮ ਪਾਣੀ ਨਾਲ ਨਹੀਂ ਧੋਣਾ, ਜਿਵੇਂ ਹੁਣ ਸਰਦੀਆਂ ਨੇ ਤੁਸੀਂ ਗੁਣਗੁਣਾ ਪਾਣੀ, ਥੋੜ੍ਹਾ ਜਿਹਾ ਮਤਲਬ ਗੁਣਗੁਣਾ ਮਿਕਸ ਜਿਹਾ ਪਾਣੀ ਲੈ ਸਕਦੇ ਹੋ, ਉਹਦੇ ਨਾਲ ਆਪਣਾ ਸਿਰ ਹੈ ਜੋ ਵਾਸ਼ ਕਰਨਾ ਹੈ ਆਪਾਂ ਨੂੰ, ਉਹਦੇ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਦਾ। ਤੁਸੀਂ ਵਾਲ ਆਪਣੇ ਗਰਮ ਪਾਣੀ 'ਚ ਧੋਂਦੇ ਹੋ ਅਤੇ ਉਹ ਕਮਜ਼ੋਰ ਹੋ ਜਾਂਦੇ ਨੇ ਜੀ, ਜੇ ਤੁਸੀਂ ਵਾਲ ਐਵੇਂ ਖਿੱਚ ਕੇ ਦੇਖਿਓ ਟੁੱਟ ਜਾਣਗੇ। ਅਤੇ ਜੇ ਆਪਾਂ ਨੂੰ ਵਾਲ ਸਟਰੋਂਗ ਕਰਨੇ ਨੇ, ਕਾਲੇ ਕਰਨੇ ਨੇ, ਤਾਂ ਤੁਸੀਂ ਗਰਮ ਪਾਣੀ 'ਚ ਨਹੀਂ ਨਹਾਉਣਾ, ਗੁਣਗੁਣੇ ਪਾਣੀ 'ਚ ਨਹਾਉਣਾ ਹੈ। ਇਹ ਤੁਸੀਂ ਸਭ ਤੋਂ ਬੜੀ ਗਲਤੀ ਕਰ ਰਹੇ ਹੋ, ਤਾਂ ਹੀ ਤੁਹਾਡੇ ਵਾਲ ਹੈ ਜੋ ਉਹ ਚਿੱਟੇ ਆ ਰਹੇ ਨੇ। ਨੰਬਰ ਤੀਜੀ ਗਲਤੀ ਜੋ ਤੁਸੀਂ ਕਰ ਰਹੇ ਹੋ ਉਹ ਇਹ ਹੈ ਕਿ ਜਦੋਂ ਵੀ ਤੁਸੀਂ ਸਿਰ ਧੋਨੇ ਹੋ ਤਾਂ ਤੁਸੀਂ ਆਪਣੇ ਵਾਲ ਹੈ ਜੋ ਉਹ ਸੁਕਾਉਂਦੇ ਨਹੀਂ ਹੈਗੇ ਅਤੇ ਐਵੇਂ ਪਿੱਛੇ ਬੰਨ ਲੈਂਦੇ ਹੋ। ਅਤੇ ਗਲਤੀ ਮੈਂ ਵੀ ਕਰਦਾ ਸੀਗਾ, ਮੇਰੇ ਵਾਲ ਇਹਦੇ ਨਾਲ ਬਹੁਤ ਜ਼ਿਆਦਾ ਝੜੇ ਸੀਗੇ, ਪਰ ਹੁਣ ਮੈਂ ਆਪਣੇ ਵਾਲ ਧੋ ਕੇ ਧੁੱਪ 'ਚ ਸੁਕਾਉਂਦਾ। ਅਤੇ ਇਹ ਗਲਤੀ ਜ਼ਿਆਦਾਤਰ ਵੂਮੈਨ ਹੀ ਕਰਦੀਆਂ, ਲੇਡੀਜ਼ ਦੇ ਹੀ ਜ਼ਿਆਦਾ ਵਾਲ ਹੁੰਦੇ ਨੇ ਤਾਂ ਉਹ ਆਪਣੇ ਵਾਲ ਧੋ ਕੇ ਪਿੱਛੇ ਬੰਨ ਲੈਂਦੇ ਹੈ।
ਅਤੇ ਆਪਾਂ ਨੂੰ ਜੀ ਇਹ ਨਹੀਂ ਕਰਨਾ ਅਤੇ ਆਪਾਂ ਨੂੰ ਵਾਲ ਆਪਣੇ ਚੰਗੀ ਤਰ੍ਹਾਂ ਸੁਕਾਉਣੇ ਨੇ। ਇੱਕ ਵਾਰੀ ਆਪਾਂ ਨੇ ਵਾਲ ਧੋ ਲਏ ਤਾਂ ਉਹਨੂੰ ਧੁੱਪ ਲਵਾਓ ਘੰਟਾ ਦੋ ਘੰਟਾ, ਹੁਣ ਤਾਂ ਸਰਦੀਆਂ ਵੀ ਨੇ ਅਤੇ ਤੁਹਾਨੂੰ ਬੈਟਰ ਰਿਜ਼ਲਟ ਮਿਲਣਗੇ। ਐਵੇਂ ਨਹੀਂ ਬੰਨਣੇ ਹੈਗੇ, ਇਹਦੇ ਨਾਲ ਤੁਹਾਡੇ ਵਾਲ ਵੀ ਕਮਜ਼ੋਰ ਹੋਣਗੇ ਅਤੇ ਚਿੱਟੇ ਤੁਹਾਡੇ ਉਮਰ ਤੋਂ ਪਹਿਲਾਂ ਹੋਣਗੇ। ਇੱਕ ਹੋਰ ਚੀਜ਼ ਜੀ ਇਹਦੇ ਵਿੱਚ ਮੈਂ ਐਡ ਇਹ ਕਰਨਾ ਚਾਹੁੰਦਾ ਕਿ ਆਪਾਂ ਜਿਹੜਾ ਰੋਜ਼ ਸਟੇਟਨਰ ਜਿਹੜਾ ਵਾਲ ਸਟਰੇਟ ਕਰਦਾ ਉਹ ਰੋਜ਼ ਨਹੀਂ ਆਪਾਂ ਨੂੰ ਯੂਜ਼ ਕਰਨਾ। ਜੇ ਆਪਾਂ ਨੂੰ ਕਿਤੇ ਜਾਣਾ ਓਕੇਜ਼ਨ ਹੈ ਕੋਈ ਸਪੈਸ਼ਲ ਤਾਂ ਯੂਜ਼ ਕਰਿਓ, ਆਪਣੀ ਰੋਜ਼ ਲਾਈਫ ਸਟਾਈਲ 'ਚ ਇਹਨੂੰ ਵੀ ਨਾ ਯੂਜ਼ ਕਰਿਓ, ਇਹ ਵੀ ਤੁਹਾਡੇ ਵਾਲ ਚਿੱਟੇ ਕਰ ਦਿੰਦਾ। ਸੋ ਇਹ ਸੀਗੀਆਂ ਕੁਝ ਗਲਤੀਆਂ ਜੋ ਆਪਾਂ ਕਰਦੇ ਹਾਂ ਜੀ ਜਿਹਦੇ ਨਾਲ ਆਪਣੇ ਵਾਲ ਨੇ ਉਹ ਚਿੱਟੇ ਆ ਜਾਂਦੇ ਨੇ। ਸੋ ਇਹ ਆਪਾਂ ਨੂੰ ਗਲਤੀਆਂ ਅਵੋਇਡ ਕਰਨੀਆਂ ਨਹੀਂ ਹੈਗੀਆਂ। ਹੁਣ ਉਹ ਰੈਮੇਡੀ ਆਪਾਂ ਬਣਾਉਂਦੇ ਹਾਂ ਜੀ ਜਿਹੜੀ ਤੁਹਾਨੂੰ ਬਣਾਉਣੀ ਹੈ ਆਪਣੇ ਘਰ, ਉਹਦੇ ਨਾਲ ਤੁਸੀਂ ਆਪਣੇ ਵਾਲਾਂ 'ਤੇ ਅਪਲਾਈ ਕਰਨੀ ਹੈ। ਤੁਹਾਨੂੰ ਦੱਸਦਾ ਮੈਂ ਕਿੰਨੇ ਵਾਰੀ ਬਣਾਉਣੀ ਹੈ। ਅਤੇ ਤੁਹਾਡੇ ਕੋਲ ਇੱਕ ਆਮਲਾ ਇੱਕ ਜੇ ਕੋਕੋਨਟ ਓਇਲ ਹੈਗਾ ਤਾਂ ਤੁਸੀਂ ਵੀ ਮੇਰੇ ਨਾਲ ਆ ਜਾਓ ਕਿਚਨ 'ਚ ਅਤੇ ਆਪਾਂ ਬਣਾਉਂਦੇ ਹਾਂ ਇਹ ਰੈਮੇਡੀ। ਅਤੇ ਫਿਰ ਤੁਹਾਨੂੰ ਦੱਸਦਾ ਮੈਂ ਕਿਵੇਂ ਇਹ ਲਾਉਣੀ ਹੈ, ਕਿਵੇਂ ਕਰਨਾ। ਅਤੇ ਇਹਦੇ ਨਾਲ ਤੁਸੀਂ ਹਫ਼ਤੇ 'ਚ 2-3 ਵਾਰ ਲਾਉਣੀ ਹੈ ਤੁਸੀਂ ਆਪਣੇ ਵਾਲਾਂ ਨੂੰ, ਅਤੇ ਫਿਰ ਆਪਣਾ ਵਾਲ ਧੋ ਲੈਣੇ ਨੇ 2 ਘੰਟਾ ਕੁ ਰੱਖ ਕੇ, ਅਤੇ ਉਹਦੇ ਨਾਲ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਮਿਲਣਗੇ। ਅਤੇ ਤੁਹਾਡੇ ਵਾਲ ਡੈਫੀਨੇਟਲੀ 1 ਮਹੀਨੇ 'ਚ ਤੁਹਾਨੂੰ ਜਿਹੜਾ ਹੈਗਾ ਉਹ ਰਿਜ਼ਲਟ ਦਿਖਣ ਲੱਗ ਜਾਣਗੇ, ਅਤੇ ਤੁਹਾਡੇ ਵਾਲ ਨੇ ਜੇ ਉਹ ਫਿਰ ਤੋਂ ਕਾਲੇ ਹੋ ਜਾਣ। ਅਤੇ ਜੀ ਜਿਹੜੀ ਮੈਂ ਤੁਹਾਨੂੰ ਰੈਮੇਡੀ ਦੱਸਣ ਲੱਗੀ ਹਾਂ ਇਹ ਇੱਦਾਂ ਦੀ ਰੈਮੇਡੀ ਨਹੀਂ ਹੈਗੀ, ਇਹ ਆਯੁਰਵੇਦਾ 'ਚ ਲਿਖੀ ਹੋਈ ਹੈ ਰੈਮੇਡੀ, ਅਤੇ ਉਹੀ ਆਪਾਂ ਬਣਾਵਾਂਗੇ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਨੇ ਲੈਣੇ ਨੇ ਆਵਲੇ, ਆਹ ਦੇਖੋ, ਅਤੇ ਇਹ 2-3 ਲੈ ਲੈਣੇ ਨੇ। ਅਤੇ ਫਿਰ ਲੈਣਾ ਹੈ ਜੀ ਖੋਪੇ ਦਾ ਤੇਲ, ਅਤੇ ਫਿਰ ਆਪਾਂ ਨੇ ਬਾਲਣਾ ਹੈ ਜੀ ਗੈਸ, ਅਤੇ ਗੈਸ ਦੇ ਉੱਪਰ ਪਾ ਦੇਣਾ ਹੈ ਜੀ ਆਪਾਂ ਨੇ 1 ਚਮਚਾ ਖੋਪੇ ਦਾ ਤੇਲ। ਮੈਂ ਥੋੜ੍ਹਾ ਜਿਹਾ ਬਣਾ ਰਿਹਾ, ਤੁਸੀਂ ਜੇ ਵਾਲ ਤੁਹਾਡੇ ਜ਼ਿਆਦਾ ਨੇ ਤੁਸੀਂ ਜ਼ਿਆਦਾ ਦਾ ਵੀ ਬਣਾ ਸਕਦੇ ਹੋ। ਅਤੇ ਇਹਨੂੰ ਆਪਾਂ ਨੇ ਕਰਨਾ ਜੀ ਗਰਮ, ਆਪਾਂ ਥੋੜ੍ਹਾ ਜਿਹਾ ਬਣਾਵਾਂਗੇ ਕਿਉਂਕਿ ਹੁਣ ਮੰਮੀ ਉਹ ਲਾਉਂਗੇ ਤੇਲ ਨੂੰ। ਅਤੇ ਹੁਣ ਆਪਾਂ ਨੇ ਪਾ ਦੇਣੇ ਨੇ 2 ਆਮਲੇ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਅਤੇ ਫਿਰ ਇਹਨੂੰ ਆਪਾਂ ਨੇ ਜਦ ਤੱਕ ਇਹ ਪੂਰੇ ਕਾਲੇ ਨਹੀਂ ਹੁੰਦੇ ਜਦ ਤੱਕ ਇਹਨੂੰ ਰਝਾਈ ਜਾਣਾ, ਤੁਸੀਂ ਤੇਲ ਥੋੜ੍ਹਾ ਜਿਹਾ ਜ਼ਿਆਦਾ ਪਾ ਦਿਓ ਕੋਪੇ ਦਾ, ਅਤੇ ਐਵੇਂ ਆਪਾਂ ਨੇ ਇਹਨੂੰ ਕਰੀ ਜਾਣਾ ਮਿਕਸ। ਅਤੇ ਹੁਣ ਜੀ ਇਹ ਦੇਖੋ ਜੀ ਥੋੜ੍ਹੇ ਥੋੜ੍ਹੇ ਕਾਲੇ ਹੋਣ ਲੱਗ ਗਏ, ਅਤੇ ਆਪਾਂ ਨੇ ਚੰਗੀ ਤਰ੍ਹਾਂ ਕਾਲੇ ਕਰ ਲੈਣੇ ਨੇ। ਅਤੇ ਫਿਰ ਆਪਣੇ ਸਿਰ 'ਤੇ ਲਾਉਣੇ ਨੇ ਜੀ ਤੁਸੀਂ, ਅਤੇ ਫਿਰ 1/2 ਘੰਟਾ ਰੱਖ ਕੇ ਫਿਰ ਆਪਾਂ ਨੇ ਸਿਰ ਧੋ ਲੈਣਾ ਹੈ ਜੀ। ਇਹ ਹਫ਼ਤੇ 'ਚ 2 ਵਾਰ ਕਰਨਾ ਜੀ, ਇਹਦੇ ਨਾਲ ਤੁਹਾਨੂੰ ਰਿਜ਼ਲਟ ਹੈ ਜੋ ਉਹ ਜ਼ਰੂਰ ਮਿਲੇਗਾ। ਹਾਂਜੀ, ਸੋ ਕਿੱਦਾਂ ਲੱਗੀ ਅੱਜ ਦੀ ਇਹ ਵੀਡੀਓ? ਅਤੇ ਇਹ ਚੀਜ਼ਾਂ ਜੇ ਤੁਸੀਂ ਕਰੋਗੇ ਤੁਹਾਨੂੰ ਡੈਫੀਨੇਟਲੀ ਰਿਜ਼ਲਟ ਮਿਲੂਗੇ। ਅਤੇ ਬਸ ਜੀ ਅੱਜ ਦੀ ਵੀਡੀਓ 'ਚ ਤਾਂ ਇੰਨਾ ਹੀ, ਅਤੇ ਮਿਲਦੇ ਹਾਂ ਆਪਾਂ ਅਗਲੇ ਵੀਡੀਓ 'ਚ। ਤਦ ਤੱਕ ਲਈ ਬਾਏ ਬਾਏ, ਥੈਂਕ ਯੂ, ਟੇਕ ਕੇਅਰ। ਜੇ ਫਿਰ ਵੀ ਤੁਹਾਡੇ ਮਨ 'ਚ ਕੋਈ ਵੀ ਸਵਾਲ ਹੈਗਾ ਵਾਲ ਕਾਲੇ ਨੂੰ ਲੈ ਕੇ, ਅਤੇ ਮੈਂ ਨੀਚੇ ਆਪਣੀ ਇੰਸਟਾਗ੍ਰਾਮ ID ਮੈਂਸ਼ਨ ਕਰ ਦਊਂਗਾ, ਅਤੇ ਤੁਸੀਂ ਮੈਨੂੰ ਉੱਥੇ ਟੈਕਸਟ ਕਰ ਸਕਦੇ ਹੋ, ਅਤੇ ਮੈਂ ਹੋਪ ਕਰਦਾ ਕਿ ਤੁਹਾਨੂੰ ਉੱਥੇ ਜ਼ਰੂਰ ਰਿਪਲਾਈ ਦਊਂਗਾ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ। ਸੋ ਬਸ ਜੀ ਅੱਜ ਦੀ ਵੀਡੀਓ 'ਚ ਇੰਨਾ ਹੀ, ਅਤੇ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਤਦ ਤੱਕ ਲਈ ਬਾਏ ਬਾਏ, ਥੈਂਕ ਯੂ, ਟੇਕ ਕੇਅਰ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਅਤੇ ਇਹ ਜਿਹੜੀ ਰੈਮੇਡੀ ਮੈਂ ਦੱਸੀ ਹੈ ਇਹ ਜ਼ਰੂਰ ਅਪਲਾਈ ਕਰਿਓ, ਅਤੇ ਦੱਸਿਓ ਕਿ ਕਿੱਦਾਂ ਲੱਗਿਆ। ਸੋ ਬਾਏ ਬਾਏ, ਥੈਂਕ ਯੂ।